संयुक्त समाज मोर्चे ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। किसानों वालों प्रैस कॉन्फ्रेंस विच प्रोफैसर मनजीत सिंह, प्रेम सिंह भंगू और डॉक्टर स्वैमान सिंह ने संबोधन करदिआं कहा कि 1273 कुल बिन्नेकारां वालों चोणां लड़न लई उन्हां नूं एप्लीकेशनां दित्तियां ने। शाम 5 बजे तक ही एप्लीकेशनां देण दा समां सी अते हुण बंद कर दित्ता गया ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। प्रेम सिंह भंगू और प्रोफैसर मनजीत सिंह के नाल स्वैमान सिंह ने कहा कि जदों मोर्चा बनिया सी तां उदों बहुत गल्लां उठ रही सन कि कौन इन्हां दे उम्मीदवार होणगे, पर उन्हां दी सोच तो किते उत्ते लोकां ने चोणां लड़न च दिलचस्पी विखाई है अते लगातार उन्हां नूं भारी तादाद विच एप्लीकेशनां प्राप्त होईयां ने। उन्होंने कहा कि रिवायती पार्टियां दे नकारे हुए आगूआं नूं ओह नहीं लैणगे, सिर्फ जेकर उस नाल कोई धक्का ना होया होवे जां उस दी टिकट पैसिਆਂ ਲਈ ना कट्टी होवे, अजिही सूरत च ही उम्मीदवार बनाया जाएगा। पर एप्लीकेशनां दा हुण समां खत्म हो चुका है, इस करके ओह हुण कोई भी नवीं एप्लीकेशन नहीं लैणगे। बहुत ही सत्कारयोग सारे ही पत्रकार साहिबान, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ। ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਊਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬੋਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਵੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅੱਜ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹਨੂੰ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ। ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ। ਇਸ ਲਈ ਉਹਨੂੰ ਘੋਖ ਕੇ ਅਸੀਂ
16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ ਸਰ ਅੱਜ ਕੋਈ ਸੀਟ ਅਨਾਉਂਸ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ। ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹੈਰਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ। ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਪਰਸੋਂ, ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ। ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਦੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ। ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ 'ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਝ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇਹ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਇੱਕ ਮਿੰਟ ਜਿਹੜੇ ਦੋ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ। ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ, ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਡ ਦਾ ਲੈ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ,
ਤਾਂ ਉਹ ਟ੍ਰੈਂਡ ਨੂੰ ਅਸੀਂ ਡਿਸਕਰੇਜ ਕਰਾਂਗੇ, ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ ਫਿਰ? ਮੈਂ ਵੀ ਇਹ ਤਾਂ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ। ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਦਾ ਹਾਲ ਤੁਹਾਡੇ ਸਾਹਮਣੇ ਹੈ। ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ। ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੈ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਈਏ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ, ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬੋਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਵੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਦੀ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅਸੀਂ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਵੀ ਜੇ ਕਾਹਲੀ 'ਚ ਕੋਈ ਕਰਾਂਗੇ
ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹਨੂੰ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਹੀ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ। ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ, ਉਹ ਇਸ ਫੈਸਲੇ ਕਰਕੇ ਕਿ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ, ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਜਨਾਬ ਜੀ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹੈਰਡਲੀ ਕਰੀਏ, ਤਾਂ ਕੱਲ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ? ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ।
ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਪਰਸੋਂ। ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ, ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਤੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ। ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇਹ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ ਇਹਦਾ ਮਤਲਬ ਜੇ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ। ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ, ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ ਤਾਂ ਉਹ ਟ੍ਰੈਂਡ ਨੂੰ ਡਿਸਕਰੇਜ ਕਰਾਂਗੇ। ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ? ਫਿਰ ਮੈਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ। ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ। ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ। ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ ਅਸੀਂ ਨੂੰ ਇਹਨਾਂ ਦੇ, ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਈਏ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ। ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ।
ਔਰ ਉਹਦੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅੱਜ ਤਾਂ ਬਿਲਕੁਲ ਫ੍ਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹਨੂੰ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ ਹੈ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ। ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ, ਉਹ ਇਸ ਫੈਸਲੇ ਕਰਕੇ ਕਿ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ, ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ।
ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨਗੇ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹਰਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ ਹੈ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ। ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਪਰਸੈਂਟ, ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ, ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਦੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ, ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ, ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ ਇਹਦਾ ਮਤਲਬ ਜੇ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ, ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ, ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ, ਤਾਂ ਉਹ ਟ੍ਰਾਂਜੈਕਸ਼ਨ ਡਿਸਕਰੇਜ ਕਰਾਂਗੇ, ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ? ਫਿਰ ਮੈਂ ਵੀ ਤਾਂ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ, ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ, ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ, ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ, ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਈਏ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ TV, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ,
ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ। ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ ਹੈ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਵੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਦੀ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅੱਜ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀਆਂ ਪਈਆਂ, ਇਹਨੂੰ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ ਹੈ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ। ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ
ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟਾਂ ਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹੈਡਲੀ ਕਰੀਏ, ਤਾਂ ਕੱਲ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ, ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ, ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿਨ੍ਹਾਂ ਦੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਤੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ, ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ, ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ 'ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ, ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ, ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈਟ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ, ਤਾਂ ਉਹ ਟ੍ਰੈਂਡ ਨੂੰ ਡਿਸਕਰੇਜ ਕਰਾਂਗੇ, ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ? ਫਿਰ ਮੈਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ, ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ, ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ, ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ, ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਿਓ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ TV, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ।
ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ, ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਵੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ, ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅਸੀਂ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹ ਨਹੀਂ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ, ਉਹਨਾਂ ਨੂੰ ਵੀ ਦੇਖਣਾ, ਘੋਖਣਾ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ,
2014 ਚ ਬੈਠਾ ਦੇਖਿਆ ਸੀ ਤੇ ਇੰਜ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਜ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹੈਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ। ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਪਰਸੋਂ, ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ। ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿਨ੍ਹਾਂ ਦੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਤੇ ਬੈਠੇ ਹੋਏ ਆ, ਕੱਲੀ ਕੱਲੀ ਐਪਲੀਕੇਸ਼ਨ ਦੇਖ ਰਹੇ ਆ। ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇਹ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਇੱਕ ਮਿੰਟ ਜਿਹੜੇ ਦੋ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ। ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ, ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈਟਰੀ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ, ਤਾਂ ਉਹ ਟ੍ਰਾਂਜ਼ਿਸ਼ਨ ਡਿਸਕਰੇਜ ਕਰਾਂਗੇ, ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ? ਫਿਰ ਮੈਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ, ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਦਾ ਹਾਲ ਤੁਹਾਡੇ ਸਾਹਮਣੇ ਹੈ। ਫਿਰ ਕੋਈ ਅੰਤਰ ਨਹੀਂ, ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ। ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ, ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਈਏ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ।
ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ, ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਵੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ, ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅੱਜ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ, ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ,
ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹਨੇ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ ਹੈ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ, ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ, ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ, ਜਿੱਥੇ ਪੰਜਾਬੀ ਅੱਗੇ ਆਉਣਗੇ ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਜਨਾਬ ਜੀ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨਗੇ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹਰਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਤਾਂ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ? ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ, ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ। ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਤੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ। ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਨਾਲ, ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਝ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਲੜੇ ਆ ਇੱਕ ਮਿੰਟ ਜਿਹੜੇ ਦੋ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ।
ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ, ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਇਲੈਕਸ਼ਨ ਛੱਡ ਕੇ ਹੋਏ ਉਹਨੂੰ ਟਿਕਟ ਨਹੀਂ ਦਿੱਤੀ ਤਾਂ ਉਹ ਟ੍ਰੈਂਡ ਨੂੰ ਡਿਸਕਰੇਜ ਕਰਾਂਗੇ। ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ ਫਿਰ? ਮੈਂ ਇਹ ਤਾਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ। ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ। ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ। ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਿਓ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ, ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ ਹੈ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਉਹਦੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਾ ਹੈ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਦੀ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅਸੀਂ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ
ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹਨੂੰ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ ਹੈ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ। ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ, ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ, ਜਿੱਥੇ ਪੰਜਾਬੀ ਅੱਗੇ ਆਉਣਗੇ ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟਾਂ ਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹੈਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ? ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ।
ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਪਰਸੋਂ। ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ, ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਤੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ। ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ ਇਹਦਾ ਮਤਲਬ ਜੇ ਇੱਕ ਮਿੰਟ ਜਿਹੜੇ ਦੋ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ। ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ, ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈਟਰੀ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ ਤਾਂ ਉਹ ਟ੍ਰਾਂਜ਼ੈਕਸ਼ਨ ਡਿਸਕਰੇਜ ਕਰਾਂਗੇ। ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ? ਫਿਰ ਮੈਂ ਵੀ ਇਹ ਤਾਂ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ। ਅਕਾਲੀ ਕਾਂਗਰਸ ਵੱਲ ਜਾ ਰਹੇ ਆ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ। ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ। ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ ਅਸੀਂ ਨੂੰ ਇਹਨਾਂ ਦੇ, ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ। ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਿਓ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ। ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ।
ਔਰ ਉਹਦੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅੱਜ ਤਾਂ ਬਿਲਕੁਲ ਫ੍ਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ, ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹਨੇ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ ਹੈ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ, ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ, ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਹੈ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ। ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ, ਉਹ ਇਸ ਫੈਸਲੇ ਕਰਕੇ ਕਿ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ, ਜਿੱਥੇ ਪੰਜਾਬੀ ਅੱਗੇ ਆਉਣਗੇ ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ।
ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨਗੇ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ, ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹਰਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਤਾਂ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ, ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ, ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਦੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ, ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ, ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ, ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ, ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ, ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈਟੀ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ, ਤਾਂ ਉਹ ਟ੍ਰੈਂਡ ਨੂੰ ਡਿਸਕਰੇਜ ਕਰਾਂਗੇ, ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ? ਫਿਰ ਮੈਂ ਇਹ ਤਾਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ, ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ, ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ, ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ, ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਿਓ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ,
ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ, ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ ਹੈ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਉਹਦੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਦੀ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅੱਜ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀਆਂ ਪਈਆਂ, ਇਹਨੂੰ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ। ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ
ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹੈਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ ਹੈ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ। ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ, ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਤੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ, ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ, ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਇੱਕ ਮਿੰਟ ਜਿਹੜੇ ਦੋ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ, ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ, ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈਟ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ, ਤਾਂ ਉਹ ਟ੍ਰੈਂਡ ਨੂੰ ਡਿਸਕਰੇਜ ਕਰਾਂਗੇ, ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ? ਫਿਰ ਮੈਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ, ਅਕਾਲੀ ਕਾਂਗਰਸ ਵੱਲ ਜਾ ਰਹੇ ਆ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ, ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ, ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ, ਅਸੀਂ ਨੂੰ ਇਹਨਾਂ ਦੇ, ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਿਓ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ TV, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ।
ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ, ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਵੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ, ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅਸੀਂ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹ ਨਹੀਂ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ, ਉਹਨਾਂ ਨੂੰ ਵੀ ਦੇਖਣਾ, ਘੋਖਣਾ ਹੈ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ,
2014 ਚ ਬੈਠਾ ਦੇਖਿਆ ਸੀ ਤੇ ਇੰਜ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਜ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਦੇ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ ਉਹ ਇਸ ਫੈਸਲੇ ਕਰਕੇ ਕਿ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹਾਈਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ। ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ। ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਤੇ ਬੈਠੇ ਹੋਏ ਆ, ਕੱਲੀ ਕੱਲੀ ਐਪਲੀਕੇਸ਼ਨ ਦੇਖ ਰਹੇ ਆ। ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਨਾਲ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇਹ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਇੱਕ ਮਿੰਟ ਜਿਹੜੇ ਦੋ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ। ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ, ਦੇਖੋ ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈਟਰੀ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ, ਤਾਂ ਉਹ ਟ੍ਰਾਂਜ਼ੈਕਸ਼ਨ ਡਿਸਕਰੇਜ ਕਰਾਂਗੇ। ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ? ਫਿਰ ਮੈਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ, ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ। ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ। ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ, ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਈਏ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ।
ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ, ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਉਹਦੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਦੀ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅੱਜ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ,
ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹਨੂੰ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ ਹੈ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਸਰ ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਲਿਖੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਹੈ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ, ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ, ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ, ਜਿੱਥੇ ਪੰਜਾਬੀ ਅੱਗੇ ਆਉਣਗੇ ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਜਨਾਬ ਜੀ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟਾਂ ਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹਰਡਲੀ ਕਰੀਏ, ਤਾਂ ਕੱਲ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ? ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ, ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ। ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿਨ੍ਹਾਂ ਦੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਦੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ, ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਨਾਲ, ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਲੜੇ ਆ ਇੱਕ ਮਿੰਟ ਜਿਹੜੇ ਦੋ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ।
ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ, ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈ ਛੱਡ ਗਏ ਹੋਏ ਉਹਨੂੰ ਟਿਕਟ ਨਹੀਂ ਦਿੱਤੀ ਤਾਂ ਉਹ ਟ੍ਰੈਂਡ ਨੂੰ ਡਿਸਕਰੇਜ ਕਰਾਂਗੇ। ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ ਫਿਰ? ਮੈਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ। ਅਕਾਲੀ ਕਾਂਗਰਸ ਵੱਲ ਜਾ ਰਹੇ ਆ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ। ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ। ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ। ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਿਓ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ। ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬੋਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ। ਔਰ ਵੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ, ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅਸੀਂ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ,
ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹ ਨਹੀਂ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ ਹੈ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 'ਚ ਬੈਠਾ ਦੇਖਿਆ ਸੀ। ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ, ਉਹ ਇਸ ਫੈਸਲੇ ਕਰਕੇ ਕਿ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ, ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹੈਰਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ? ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ,
ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਪਰਸੋਂ। ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ, ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਤੇ ਬੈਠੇ ਹੋਏ ਆ, ਕੱਲੀ ਕੱਲੀ ਐਪਲੀਕੇਸ਼ਨ ਦੇਖ ਰਹੇ ਆ। ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇਹ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ ਇਹਦਾ ਮਤਲਬ ਜੇ ਇੱਕ ਮਿੰਟ ਜਿਹੜੇ ਦੋ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ। ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ, ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈਟੀ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ ਤਾਂ ਉਹ ਟ੍ਰਾਂਜ਼ਿਸ਼ਨ ਡਿਸਕਰੇਜ ਕਰਾਂਗੇ। ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖੇਵਾ ਕੀ ਹੋਇਆ? ਫਿਰ ਮੈਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ। ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ। ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ। ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ ਅਸੀਂ ਨੂੰ ਇਹਨਾਂ ਦੇ, ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਈਏ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ। ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਕਿਹਾ ਸੀ 14 ਤਾਰੀਖ
ਐਵਰੀਬਾਡੀ ਕੈਨ ਹੂ ਇਜ਼ ਕਲੇਮੈਂਟ ਫਰੋਮ ਐਨੀ ਇਹ ਕਿਹਾ ਸੀ ਔਰ ਵੀ ਵੇਟ ਕਰ ਰਹੇ ਹਾਂ ਤੁਹਾਡੇ ਇੱਕ ਕੰਸਟੀਚੁਐਂਸੀ ਵੱਡੀਆਂ ਔਰ 73 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ, ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਦੀ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ, ਹੋਰ ਕੰਸੀਡਰੇਸ਼ਨ ਹੋਣੀ ਹੈ, ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅਸੀਂ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ, ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 12 ਨੇ 5 ਵਜ ਗਏ ਹੈ, ਸਾਡੇ ਕੋਲ ਕੰਮ ਬੜਾ ਸੀ। ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਨਾਲ ਐਲਾਨ ਕਰੀਏ। ਸੋ ਅਸੀਂ ਜੋ ਰਾਤ ਸਾਰੀ ਲੱਗੇਗੀ ਵੀ ਲੱਗ ਸਕਦਾ ਹੈ 16 ਦਾ ਐਲਾਨ ਕਰਾਂ ਅੱਜ ਨਹੀਂ। ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹਨੇ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ ਹੈ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ, ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਉਮੀਦਵਾਰ ਹੋਣਗੇ, ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਅਸੀਂ ਤੁਹਾਡੇ ਕੋਲ ਪ੍ਰੋਫੈਸਰ ਮਨਜੀਤ ਸਿੰਘ ਸਰ ਅੱਜ ਕੋਈ ਸੀਟ ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਤੁਸੀਂ ਦੇਖਿਆ ਸਾਰੀਆਂ ਪਾਰਟੀਆਂ ਨੂੰ ਕਿਵੇਂ ਗੱਲ ਦੀ ਖਬਰ ਜਿਹੜਾ ਵੀ ਪਈ ਆ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ, ਉਦੋਂ ਬੇਟੀ ਦੇ ਸਾਰੇ ਵਿੱਚ ਸੀ ਜਦੋਂ ਚੋਣਾਂ ਇੰਝ ਹੀ ਕਿ ਉਹਨਾਂ ਦੇ ਹੱਕ ਵਿੱਚ ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ, ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਸਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ ਛੱਡੀਆਂ, ਦੇਸ਼ ਛੱਡੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੇ ਅੱਗੇ ਆਉਣ ਕਰਦੇ, ਜਿਹਨੇ ਸ਼ਹਿਰ ਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਲੋਕ ਵਿਖੇ, ਕੋਈ ਅਰਜ ਲੰਪੀਅਨ ਆ, PhD ਆ, ਮੈਂ ਇੰਨਾ ਇਹਨਾਂ ਐਪਲੀਕੈਂਟ ਮਨ ਨਹੀਂ ਕਰਦਾ। ਆਉਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ
ਹੋਏ ਕਹਿਣਾ ਅਸੀਂ ਕੋਈ ਵੀ ਜਲਦਬਾਜ਼ੀ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ। ਸਾਰਾ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹਰਡਲੀ ਕਰੀਏ, ਤਾਂ ਕੱਲ ਨੂੰ ਕੋਈ ਕਹੇ ਸੀਟਾਂ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them decide the best names। ਸਾਡੇ ਸਾਹਮਣੇ ਸਵਾਲ ਇਹ ਹੈ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ, ਅਸੀਂ ਉਹਦੇ ਨਾਲ 6 ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ, ਇਸ ਤੋਂ ਘੱਟ ਨਹੀਂ ਕਰਾਂਗੇ। ਕੋਈ ਨਵੀਂ ਪਾਰਟੀ ਵਾਲੀ ਪਲੇਟਫਾਰਮ ਬਣ ਜਾਂਦੀ ਹੈ ਜਿਸ ਟਿਕਟ ਨਹੀਂ ਮਿਲਦੀ, ਜਿਵੇਂ ਕਾਂਗਰਸੀ ਅਕਾਲੀ ਉਧਰ ਨਹੀਂ ਜਾ ਰਹੀਆਂ, ਤਾਂ ਮੋਰਚਾ ਹੈਗਾ ਦੁਬਾਰਾ ਨੂੰ ਲਊਗਾ ਜਾਂ ਨਹੀਂ, ਜਿਨ੍ਹਾਂ ਦੀ ਟਿਕਟਾਂ ਦੂਜੀਆਂ ਬੈਠੇ ਹੋਏ ਆ, ਕੱਲੀ ਦੇਖ ਰਹੇ ਆ, ਇਹ ਬਿਲਕੁਲ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਲੜੇ ਆ ਇੱਕ ਮਿੰਟ, ਜਿਹੜੇ ਦੋ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ, ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ, ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈਟ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ, ਤਾਂ ਉਹ ਟ੍ਰੈਂਡ ਨੂੰ ਡਿਸਕਰੇਜ ਕਰਾਂਗੇ, ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ? ਫਿਰ ਮੈਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ, ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ, ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ, ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ, ਅਸੀਂ ਨੂੰ ਇਹਨਾਂ ਦੇ, ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਿਓ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਹੋ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ
ਜਿਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਇਸ ਕਮੇਟੀ ਡਾਕਟਰ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ। ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ, ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਾਹਿਬਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਵੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅਸੀਂ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ। ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹ ਨਹੀਂ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ। ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ ਹੈ। ਇਸ ਲਈ ਉਹਨਾਂ ਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਹੈ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ। ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ
ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ, ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨਗੇ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹਰਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ। ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਪਰਸੋਂ, ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ। ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿਨ੍ਹਾਂ ਦੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਤੇ ਬੈਠੇ ਹੋਏ ਆ, ਕੱਲੀ ਕੱਲੀ ਐਪਲੀਕੇਸ਼ਨ ਦੇਖ ਰਹੇ ਆ, ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ। ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ, ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ, ਤਾਂ ਉਹ ਟ੍ਰਾਂਜੈਕਸ਼ਨ ਡਿਸਕਰੇਜ ਕਰਾਂਗੇ, ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ? ਫਿਰ ਮੈਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ, ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ। ਫਿਰ ਕੋਈ ਅੰਤਰ ਨਹੀਂ, ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ, ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ, ਅਸੀਂ ਨੂੰ ਇਹਨਾਂ ਦੇ, ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਈਏ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ TV, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ।
ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ, ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਵੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਦੀ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅੱਜ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ, ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀਆਂ ਪਈਆਂ, ਇਹਨੇ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ ਹੈ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਹੈ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ
2014 ਚ ਬੈਠਾ ਦੇਖਿਆ ਸੀ ਤੇ ਇੰਜ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਜ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਜਨਾਬ ਜੀ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹਰਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ, ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ। ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਦੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ, ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਨਾਲ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ। ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ, ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈਟਰੀ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ, ਤਾਂ ਉਹ ਟ੍ਰੈਂਡ ਨੂੰ ਡਿਸਕਰੇਜ ਕਰਾਂਗੇ, ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ? ਫਿਰ ਮੈਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ, ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ। ਫਿਰ ਕੋਈ ਅੰਤਰ ਨਹੀਂ, ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ, ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ, ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਈਏ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ।
ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ, ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ ਹੈ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬੋਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਉਹਦੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅੱਜ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ,
ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹਨੂੰ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਹੀ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ ਹੈ, ਘੋਖਣਾ ਹੈ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ, ਤੇ ਇੰਜ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਜ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ, ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ, ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਜਨਾਬ ਜੀ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹੈਰਡਲੀ ਕਰੀਏ, ਤਾਂ ਕੱਲ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ? ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਪਰਸੋਂ, ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ। ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਤੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ। ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਨਾਲ, ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਐ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਇੱਕ ਮਿੰਟ ਜਿਹੜੇ ਦੋ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ।
ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ, ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈਟੀ ਛੱਡ ਕੇ ਹੋਵੇ ਉਹਨੂੰ ਟਿਕਟ ਨਹੀਂ ਦਿੱਤੀ ਤਾਂ ਉਹ ਟ੍ਰਾਂਜ਼ਿਸ਼ਨ ਡਿਸਕਰੇਜ ਕਰਾਂਗੇ। ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖੇਵਾ ਕੀ ਹੋਇਆ ਫਿਰ? ਮੈਂ ਵੀ ਇਹ ਤਾਂ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ। ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ। ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ। ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੈ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਿਓ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ। ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਵੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅੱਜ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ,
ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀਆਂ ਪਈਆਂ, ਇਹਨੂੰ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ ਹੈ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ। ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ, ਜਿੱਥੇ ਪੰਜਾਬੀ ਅੱਗੇ ਆਉਣਗੇ ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਉਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨਗੇ। ਠੀਕ ਹੈ, ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹਰਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them decide the best names। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ? ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ।
ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਪਰਸੋਂ। ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ, ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਤੇ ਬੈਠੇ ਹੋਏ ਆ, ਕੱਲੀ ਕੱਲੀ ਐਪਲੀਕੇਸ਼ਨ ਦੇਖ ਰਹੇ ਆ। ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ ਇਹਦਾ ਮਤਲਬ ਜੇ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ। ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ, ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ ਤਾਂ ਉਹ ਟ੍ਰਾਂਜੈਕਸ਼ਨ ਡਿਸਕਰੇਜ ਕਰਾਂਗੇ। ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾ ਕੀ ਹੋਇਆ? ਫਿਰ ਮੈਂ ਵੀ ਤਾਂ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ। ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ। ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ। ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ, ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਈਏ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ। ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ।
ਔਰ ਉਹਦੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅੱਜ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ। ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ। ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹਨੇ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ। ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ ਹੈ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ। ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ। ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ, ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ।
ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹਰਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ, ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਪਰਸੈਂਟ, ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ, ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਦੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ, ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ, ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ 'ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ ਇਹਦਾ ਮਤਲਬ ਜੇ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ, ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ, ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਡ ਦਾ ਲੈਟਰ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ, ਤਾਂ ਉਹ ਟ੍ਰੈਂਡ ਨੂੰ ਡਿਸਕਰੇਜ ਕਰਾਂਗੇ, ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ ਫਿਰ? ਮੈਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ, ਅਕਾਲੀ ਕਾਂਗਰਸ ਵੱਲ ਜਾ ਰਹੇ ਆ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ, ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ, ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ, ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਿਓ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ,
ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ। ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ ਹੈ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ। ਔਰ ਵੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ। ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅਸੀਂ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ। ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ। ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ। ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹਨੂੰ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ। ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 'ਚ ਬੈਠਾ ਦੇਖਿਆ ਸੀ। ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ। ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ। ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ।
ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ, ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹੈਰਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ। ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਪਰਸਨ, ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ। ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਤੇ ਬੈਠੇ ਹੋਏ ਆ, ਕੱਲੀ ਕੱਲੀ ਐਪਲੀਕੇਸ਼ਨ ਦੇਖ ਰਹੇ ਆ, ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇਹ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਇੱਕ ਮਿੰਟ ਜਿਹੜੇ ਦੋ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ। ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ, ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈਟਰੀ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ, ਤਾਂ ਉਹ ਟ੍ਰਾਂਜ਼ਿਸ਼ਨ ਡਿਸਕਰੇਜ ਕਰਾਂਗੇ, ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖੇਵਾਂ ਕੀ ਹੋਇਆ? ਫਿਰ ਮੈਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ, ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ। ਫਿਰ ਕੋਈ ਅੰਤਰ ਨਹੀਂ, ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ, ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ, ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਈਏ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ TV, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ।
ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ, ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ ਹੈ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਉਹਦੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਾ ਹੈ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਦੀ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ, ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅਸੀਂ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀਆਂ ਪਈਆਂ, ਇਹ ਨਹੀਂ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ, ਉਹਨਾਂ ਨੂੰ ਵੀ ਦੇਖਣਾ, ਘੋਖਣਾ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ
2014 ਚ ਬੈਠਾ ਦੇਖਿਆ ਸੀ ਤੇ ਇੰਜ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਜ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟਾਂ ਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹੈਡਲੀ ਕਰੀਏ, ਤਾਂ ਕੱਲ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ, ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਸਰ, ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ। ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਤੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ, ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ 'ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਇੱਕ ਮਿੰਟ ਜਿਹੜੇ ਦੋ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ, ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ, ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈਟ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ, ਤਾਂ ਉਹ ਟ੍ਰੈਂਡ ਨੂੰ ਡਿਸਕਰੇਜ ਕਰਾਂਗੇ, ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ? ਫਿਰ ਮੈਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ, ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ, ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ, ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ, ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਿਓ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ।
ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਤਾਜ ਨਹੀਂ, ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬੋਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਵੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ, ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅਸੀਂ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ
ਐਲਾਨ ਕਰਨ ਵਾਲੀ ਪਈਆਂ, ਇਹ ਨਹੀਂ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ ਘੋਖਣਾ ਹੈ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ, ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ, ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਨੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹੈਡਲੀ ਕਰੀਏ, ਤਾਂ ਕੱਲ੍ਹ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ? ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਪਰਸਨ, ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ। ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿਨ੍ਹਾਂ ਦੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਦੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ। ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਝ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਲੜੇ ਆ ਇੱਕ ਮਿੰਟ ਜਿਹੜੇ ਦੋ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ।
ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ, ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈ ਛੱਡ ਕੇ ਹੋਵੇ ਉਹਨੂੰ ਟਿਕਟ ਨਹੀਂ ਦਿੱਤੀ ਤਾਂ ਉਹ ਟ੍ਰਾਂਜ਼ਿਸ਼ਨ ਨੂੰ ਡਿਸਕਰੇਜ ਕਰਾਂਗੇ। ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ ਫਿਰ? ਮੈਂ ਵੀ ਇਹ ਤਾਂ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ। ਅਕਾਲੀ ਕਾਂਗਰਸ ਵੱਲ ਜਾ ਰਹੇ ਆ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ। ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ। ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ। ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਈਏ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ। ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਵੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਦੀ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅੱਜ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ
ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹਨੇ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ ਹੈ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਲਿਖੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਹੈ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ। ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ, ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ, ਜਿੱਥੇ ਪੰਜਾਬੀ ਅੱਗੇ ਆਉਣਗੇ ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ, ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਜਨਾਬ ਜੀ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨਗੇ। ਠੀਕ ਹੈ, ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹਰਡਲੀ ਕਰੀਏ, ਤਾਂ ਕੱਲ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ? ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ,
ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਪਰਸੋਂ, ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ, ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਤੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ। ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ। ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ, ਟਿਕਟ ਕਿਸੇ ਨੂੰ ਦੇਤੀ। ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ ਇਹਦਾ ਮਤਲਬ ਜੇ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ। ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ, ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ ਤਾਂ ਉਹ ਟ੍ਰੈਂਡ ਨੂੰ ਡਿਸਕਰੇਜ ਕਰਾਂਗੇ, ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ? ਫਿਰ ਮੈਂ ਇਹ ਵੀ ਤਾਂ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ। ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ। ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ। ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ, ਅਸੀਂ ਨੂੰ ਇਹਨਾਂ ਦੇ, ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਿਓ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ। ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ, ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ ਕਿਹਾ ਸੀ ਵੀ 14 ਤਾਰੀਖ 5 ਵਜੇ ਤੱਕ ਐਵਰੀਬਾਡੀ ਕੈਨ ਅਪਲਾਈ।
ਹੂ ਇਜ਼ ਕਲੇਮੈਂਟ ਫਰੋਮ ਐਨੀ ਕੰਸਟੀਚੁਐਂਸੀ ਇਨ ਪੰਜਾਬ, ਇਹ ਕਿਹਾ ਸੀ ਔਰ ਉਹਦੀ ਵੇਟ ਕਰ ਰਹੇ ਹਾਂ ਅਸੀਂ। ਤੁਹਾਡੀ ਜਾਣਕਾਰੀ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਉਸ ਤੋਂ ਕੰਸਟੀਚੁਐਂਸੀ ਤੋਂ ਬਹੁਤ ਵੱਡੀਆਂ ਫਾਈਲਾਂ ਆਈਆਂ ਔਰ ਹੁਣ ਤੱਕ 5 ਵਜੇ ਤੱਕ ਤੁਹਾਡੀ ਜਾਣਕਾਰੀ ਲਈ 1273 ਐਪਲੀਕੈਂਟ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਹੁਣ ਟਾਈਮ ਹੋ ਚੁੱਕਿਆ ਤਾਂ ਉਹਨਾਂ ਦਾ ਸਕਰੂਟਨੀ ਕਰਨੀ, ਉਹਨਾਂ ਦੀ ਸਾਰੀ ਜਾਂਚ ਪੜਤਾਲ ਕਰਨੀ, ਕਿਉਂਕਿ ਮੈਰਿਟ ਦੇ ਬੇਸ ਤੇ ਹੈ। ਇੱਥੇ ਕੋਈ ਇਹ ਨਹੀਂ ਕਿ ਕਿਸੇ ਨੇ ਸਿਫਾਰਿਸ਼ ਕਰ ਦੇਣੀ ਹੈ ਜਾਂ ਕੋਈ ਹੋਰ ਕੰਸੀਡਰੇਸ਼ਨ ਹੋਣੀ ਹੈ। ਇਹ ਦੂਜੀਆਂ ਪਾਰਟੀਆਂ 'ਚ ਹੋ ਸਕਦੀ ਹੈ, ਸਾਡੇ 'ਚ ਬਿਲਕੁਲ ਨਹੀਂ ਹੈ। ਅਸੀਂ ਤਾਂ ਬਿਲਕੁਲ ਫਰੀ ਐਂਡ ਫੇਅਰ ਇੰਪਾਰਸ਼ਲ ਉਸ ਦੀ ਚੋਣ ਕਰਨੀ ਹੈ। ਸਾਰਿਆਂ ਦਾ ਇੱਕ ਹਲਕੇ ਦੇ ਵਿੱਚੋਂ ਉਹਨਾਂ ਦੀ ਰਿਪੋਰਟ ਲੈਣੀ ਹੈ। ਖਾਸ ਕਰਕੇ ਜਿਹੜਾ ਬੇਸ ਹੈ, ਬੇਸਿਕ ਰਿਪੋਰਟ, ਉਹ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਆਰਗੇਨਾਈਜੇਸ਼ਨ ਇਸ ਸਟਰਗਲ ਦੇ ਵਿੱਚ ਰਹੀਆਂ ਨੇ, ਮੋਰਚੇ ਸਰਗਰਮ ਰਹੀਆਂ ਨੇ, ਉਹਨਾਂ ਦੀ ਪਹਿਲੀ ਰਿਪੋਰਟ ਹੈ ਹਲਕੇ ਤੋਂ। ਦੂਜੀ ਬੁੱਧੀਜੀਵੀ ਨੇ, ਹੋਰ ਲੋਕ ਹੈ, ਹੋਰ ਸਾਰਾ ਵਰਗ ਹੈ ਜਿਨ੍ਹਾਂ ਨੇ ਬਹੁਤ ਵੱਡਾ ਇਸ ਦੇ ਉਹ ਪਾਇਆ। ਇਸ ਲਈ ਸਾਡੇ ਲਈ ਇਹ ਬਹੁਤ ਵੱਡਾ ਕੰਮ ਹੈ। ਤਾਂ ਅਸੀਂ ਅੱਜ ਇਹ ਡਿਸਾਈਡ ਕੀਤਾ ਹੈ ਵੀ ਜੇ ਕਾਹਲੀ 'ਚ ਕੋਈ ਕਰਾਂਗੇ ਤਾਂ ਹੋ ਸਕਦਾ ਕਿਸੇ ਨਾਲ ਕੋਈ ਬੇਇਨਸਾਫੀ ਹੋ ਜਾਏ। ਅਸੀਂ ਨਹੀਂ ਚਾਹੁੰਦੇ ਕੱਲ੍ਹ ਨੂੰ ਕੋਈ ਹੋਵੇ ਦੂਜੀਆਂ ਪਾਰਟੀਆਂ ਜਿਸ ਤਰ੍ਹਾਂ ਇਹਨੂੰ ਨਹੀਂ ਦਿੱਤਾ ਤਾਂ ਮੈਂ ਕਲੇਮੈਂਟ ਸੀ। ਅਸੀਂ ਬਿਲਕੁਲ ਜੋਖ ਤੋਲ ਕੇ ਔਨ ਮੈਰਿਟ ਡਿਸਾਈਡ ਕਰਾਂਗੇ, ਜਿਹੜਾ ਡਿਜ਼ਰਵਿੰਗ ਹੋਏਗਾ, ਬਿਲਕੁਲ ਜਿਹਨੂੰ ਲੋਕ ਪਸੰਦ ਕਰਨਗੇ, ਕਲੀਨ ਹੋਊਗਾ, ਲੋਕਾਂ ਦੀ ਸੇਵਾ ਕਰੂਗਾ, ਸਿਰਫ ਉਹਨੂੰ ਦੇਵਾਂਗੇ। ਸੋ ਅੱਜ ਅਸੀਂ ਇਹ ਫੈਸਲਾ ਕੀਤਾ ਹੈ ਕਿ ਅੱਜ ਅਖੀਰ ਤੱਕ 1273 ਐਪਲੀਕੈਂਟ ਆ ਗਏ ਨੇ, 5 ਵੱਜ ਗਏ ਹੈ। ਸਾਡੇ ਕੋਲ ਕੰਮ ਬੜਾ ਸੀ, ਅਸੀਂ ਅੱਜ ਸਕਰੂਟਨੀ ਕਰਕੇ ਡਿਸਾਈਡ ਨਹੀਂ ਕਰ ਪਾਏ ਕਿ ਕਿੰਨੀਆਂ ਸੀਟਾਂ ਦਾ ਐਲਾਨ ਕਰੀਏ। ਸੋ ਅਸੀਂ ਇਸ ਨੂੰ ਅੱਜ ਰਾਤ ਸਾਰੀ ਲੱਗੇਗੀ, ਕੱਲ੍ਹ ਨੂੰ ਵੀ ਲੱਗ ਸਕਦਾ ਹੈ। 16 ਤਾਰੀਖ ਨੂੰ ਕਾਫੀ ਵੱਡੀਆਂ ਸੀਟਾਂ ਦਾ ਐਲਾਨ ਕਰਾਂਗੇ। ਅੱਜ ਨਹੀਂ ਕਰਾਂਗੇ, ਅੱਜ ਤੁਹਾਡੀ ਜਾਣਕਾਰੀ ਲਈ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ, ਐਪਲੀਕੈਂਟ ਇੰਨੇ ਨੇ, ਸਾਨੂੰ ਲੱਗਦਾ ਜੇ ਕਾਹਲੀ 'ਚ ਕੋਈ ਸੀਟਾਂ ਐਲਾਨ ਕਰ ਦਈਏ, ਐਲਾਨ ਕਰਨ ਵਾਲੀ ਪਈਆਂ, ਇਹ ਨਹੀਂ ਵੀ ਕੋਈ ਡਿਸਾਈਡ ਨਹੀਂ ਕੀਤੀਆਂ, ਡਿਸਾਈਡ ਕੀਤੀਆਂ ਪਈਆਂ, ਪਰ ਕਿਉਂਕਿ 5 ਵਜੇ ਤੱਕ ਹੋਰ ਫਾਈਲਾਂ ਆ ਗਈਆਂ, ਜਿਹੜੇ ਅਸੀਂ ਅੱਜ ਦੁਪਹਿਰ ਤੱਕ ਡਿਸਾਈਡ ਕੀਤੀਆਂ, ਤਾਂ ਹੁਣ ਉਹਨਾਂ ਹਲਕੇ ਤੋਂ ਹੋਰ ਫਾਈਲਾਂ ਆ ਗਈਆਂ। ਉਹਨਾਂ ਨਾਲ ਇਨਜਸਟਿਸ ਕਿਉਂ ਕੀਤਾ ਜਾਏ? ਉਹਨਾਂ ਨੂੰ ਵੀ ਦੇਖਣਾ, ਘੋਖਣਾ। ਇਸ ਲਈ ਉਹਨੂੰ ਘੋਖ ਕੇ ਅਸੀਂ 16 ਤਾਰੀਖ ਨੂੰ ਤੁਹਾਡੇ ਸਾਹਮਣੇ ਇੱਕ ਵੱਡੀ ਲਿਸਟ ਤਕਰੀਬਨ ਕਾਫੀ ਹਲਕਿਆਂ ਤੋਂ ਜਿਹੜੇ ਬਿਲਕੁਲ ਯੋਗ ਅੱਛੇ ਉਮੀਦਵਾਰ ਹੋਣਗੇ ਉਹਨਾਂ ਦੀ ਪੇਸ਼ ਕਰਾਂਗੇ। ਇਸ ਲਈ ਇਹ ਜਾਣਕਾਰੀ ਦੇਣ ਲਈ ਅਸੀਂ ਤੁਹਾਡੇ ਕੋਲ ਪਹੁੰਚੇ। ਪ੍ਰੋਫੈਸਰ ਮਨਜੀਤ ਸਿੰਘ। ਸਰ ਅੱਜ ਕੋਈ ਸੀਟ ਅਨਾਉਂਸ ਕਰ ਨਹੀਂ, ਅੱਜ ਨਹੀਂ ਕਰ ਰਹੇ। ਮੇਰਾ ਖਿਆਲ ਉਹਨਾਂ ਨੇ ਇਹ ਕਹੀ ਹੈ, ਸਾਨੂੰ ਓਵਰਵੈਲਮਿੰਗ ਰਿਸਪੌਂਸ ਸਾਰੇ ਪਾਸਿਓਂ ਆ ਰਿਹਾ। ਤੁਸੀਂ ਦੇਖਿਆ ਵੀ ਆ ਕਿ ਬਾਕੀ ਸਾਰੀਆਂ ਪਾਰਟੀਆਂ ਨੂੰ ਕਿਵੇਂ ਇਸ ਗੱਲ ਦੀ ਖਬਰ ਵੀ ਹੈ ਤੇ ਉਹਨਾਂ ਨੂੰ ਭਾਜੜਾਂ ਵੀ ਪਈਆਂ ਵੀ ਆ ਗਏ। ਮੈਂ ਤੇ ਇਹੋ ਜਿਹਾ ਵੱਡਾ ਆਭਾਰ ਪੰਜਾਬ ਦੇ ਅੰਦਰ ਜਿਹੜਾ ਰਵਾਇਤੀ ਰਾਜਨੀਤੀ ਤੋਂ ਮੁਕਤੀ ਪਾਉਣ ਵਾਲਾ 2014 ਚ ਬੈਠਾ ਦੇਖਿਆ ਸੀ। ਤੇ ਇੰਝ ਹੀ ਮੈਂ ਉਦੋਂ ਸਕਰੀਨਿੰਗ ਕਮੇਟੀ 'ਚ ਆਪ ਦੇ ਸਾਰੇ ਵਿੱਚ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ। ਇੰਝ ਹੀ ਪੰਜਾਬ ਉਦੋਂ ਉਮੜ ਕੇ ਪਿਆ ਸੀਗਾ ਉਹਨਾਂ ਦੇ ਹੱਕ ਵਿੱਚ, ਬਿਨਾਂ ਇੱਕ ਵੀ ਪਾਰਟੀ ਦਾ ਬੰਦਾ ਹੋਣ ਤੋਂ 25% ਵੋਟਾਂ ਪੰਜਾਬ ਦੀਆਂ ਪੈ ਗਈਆਂ ਸੀ। ਉਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਫਿਰ ਬਣਿਆ। ਜਿਹੜੀਆਂ ਐਪਲੀਕੇਸ਼ਨਾਂ ਉੱਥੇ ਸਾਨੂੰ ਸਾਡਾ 24 ਘੰਟੇ ਫੋਨ ਬੰਦ ਨਹੀਂ ਹੁੰਦਾ, ਐਪਲੀਕੇਸ਼ਨਾਂ ਆ ਰਹੀਆਂ, ਆਨਲਾਈਨ ਆ ਰਹੀਆਂ, ਆਨਲਾਈਨ ਦਾ ਮਤਲਬ ਈਮੇਲ ਰਾਹੀਂ ਆ ਰਹੀਆਂ, ਹੋਰ ਆ ਰਹੀਆਂ, ਉਹ ਸਾਰੀਆਂ ਇਹਨਾਂ ਨੇ ਬਹੁਤ ਸਾਰੀਆਂ ਉੱਥੇ ਡਾਊਨਲੋਡ ਕੀਤੀਆਂ। ਅੱਜ ਲਾਸਟ ਡੇਟ ਸੀਗੀ ਤੇ ਇਸ ਕਰਕੇ ਮੈਂ ਤੇ ਇਹਦੇ ਵਿੱਚ ਕੋਈ ਹੋਰ ਐਡ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਇੱਕ ਮੀਡੀਆ ਨੂੰ ਖੁਸ਼ਖਬਰੀ ਹੀ ਦੇਣੀ ਚਾਹੁੰਦਾ ਕਿ ਜਬ ਰਾਤ ਹੈ ਐਸੀ ਮਤਵਾਲੀ ਤਾਂ ਸੁਬਹ ਕਾ ਆਲਮ ਕਿਆ ਹੋਗਾ, ਕਿ ਜੇ ਅਸੀਂ ਅਜੇ ਸਕਰੀਨਿੰਗ ਨਹੀਂ ਕੀਤੀ ਤੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਆ ਰਹੇ ਆ ਸਾਡੇ ਕੋਲ, ਤਾਂ ਫਿਰ ਜਦੋਂ 16 ਤਰੀਕ ਨੂੰ ਅਸੀਂ ਅਨਾਉਂਸ ਕਰਾਂਗੇ ਉਹਦੇ 'ਚ ਵਾਕਿਆ ਹੀ ਤੁਹਾਨੂੰ ਬਹੁਤ ਵਧੀਆ ਯੋਗ ਕੈਂਡੀਡੇਟ ਦਿਆਂਗੇ। ਇਹ ਸਾਡਾ ਤੁਹਾਡੇ ਨਾਲ ਵਾਅਦਾ। ਮੈਂ ਇਹ ਐਲਾਨ ਕੀਤਾ ਸੀ ਮੋਰਚੇ ਦਾ, ਮੇਰੀ ਇਹ ਹੋਪ ਸੀ ਕਿ ਜਿਹੜੇ ਸਾਡੇ ਕੈਂਡੀਡੇਟ ਹੋਣਗੇ ਤੁਸੀਂ ਉਹਨਾਂ ਤੇ ਪ੍ਰਾਊਡ ਹੋਗੇ, ਸਾਡੇ ਏਜੰਡਿਆਂ ਤੇ ਪ੍ਰਾਊਡ ਹੋਗੇ। ਇਸੇ ਲਈ ਜੋ ਵੀ ਅਸੀਂ ਫੈਸਲੇ ਕੀਤੇ, ਕਿਸੇ ਨੇ ਆਪਣੀਆਂ ਨੌਕਰੀਆਂ ਛੱਡੀਆਂ, ਦੇਸ਼ ਛੱਡੇ, ਜੋ ਵੀ ਕੀਤਾ, ਉਹ ਇਸ ਫੈਸਲੇ ਕਰਕੇ ਕੀ ਅਸੀਂ ਵਾਕਈ ਇੱਕ ਪੰਜਾਬ ਦੀ ਪਾਰਟੀ ਬਣਾਈ ਆ ਜਿੱਥੇ ਪੰਜਾਬੀ ਅੱਗੇ ਆਉਣਗੇ ਜਿਹੜੇ ਦੇਸ਼ ਨੂੰ ਪਿਆਰ ਕਰਦੇ, ਜਿਨ੍ਹਾਂ ਦੇ ਵੱਡੇ ਵਡੇਰਿਆਂ ਨੇ ਸ਼ਾਇਦ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ, ਆਰਮੀ ਦੇ ਵਿੱਚ ਰਹੇ, 에ਅਰ ਫੋਰਸ ਦੇ ਵਿੱਚ ਰਹੇ, ਸੇਵਾ ਕੀਤੀ ਪੰਜਾਬ ਦੇ ਲਈ। ਔਰ ਵਾਕਈ ਇਹ ਜਿਹੜੇ ਐਪਲੀਕੈਂਟਸ ਨੇ ਉਹਨਾਂ ਵਿੱਚ ਮੈਨੂੰ ਉਹ ਲੋਕ ਵਿਖੇ, ਕੋਈ ਅਰਜਨ ਅਵਾਰਡੀ ਆ, ਕੋਈ ਲੰਪੀਅਨ ਆ, ਕੋਈ ਪ੍ਰੋਫੈਸਰ ਆ, PhD ਆ, ਰਿਸਰਚਰ ਆ। ਮੈਂ ਇੰਨਾ ਖੁਸ਼ ਹੋਇਆ ਹੁਣ ਤੱਕ ਇਹਨਾਂ ਐਪਲੀਕੈਂਟਸ ਵੱਲ ਵੇਖ ਕੇ ਕਿ ਮਨ ਹੀ ਕਰਦਾ। ਔਰ ਜਿਹੜੇ ਲੋਕ ਸਾਨੂੰ ਆਂਦੇ ਸੀ ਕਿ ਪੰਜਾਬ ਦੇ ਲਈ ਕੋਈ ਭਲਾ ਨਹੀਂ, ਕੋਈ ਇਹ ਨਹੀਂ, ਉਹ ਨਹੀਂ, ਉਹ ਸਭ ਕੁਝ ਇੱਥੇ ਗਲਤ ਹੁੰਦਾ ਵਿਖਿਆ। ਸੋ ਜਿੱਦਾਂ ਪ੍ਰੋਫੈਸਰ ਸਾਹਿਬ
ਐਡਵੋਕੇਟ ਸਾਹਿਬ ਉਹਨਾਂ ਨੇ ਕਿਹਾ, ਅਸੀਂ ਸਾਰੇ ਹੀ ਬਹੁਤ ਖੁਸ਼ ਹਾਂ ਔਰ ਬਹੁਤ ਮਜ਼ਾ ਆਊਗਾ ਇਹਨਾਂ ਐਪਲੀਕੇਸ਼ਨਸ ਦੇ ਨੂੰ ਜੱਜ ਕਰਨ ਦਾ। ਔਰ ਪਲੀਜ਼ ਮੈਂ ਤੁਹਾਨੂੰ ਇਹੋ ਹੀ ਕਹਿਣਾ, ਅਸੀਂ ਕੋਈ ਵੀ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਕਰਨਾ ਚਾਹੁੰਦੇ ਸਾਂ ਕਿ ਵਾਕਈ ਉਹ ਚਿਹਰੇ ਅੱਗੇ ਲੈ ਕੇ ਆਈਏ ਜਿਨ੍ਹਾਂ ਤੇ ਤੁਸੀਂ ਵੀ ਪ੍ਰਾਊਡ ਹੋ ਸਕੋ, ਅਸੀਂ ਵੀ ਪ੍ਰਾਊਡ ਹੋ ਸਕੀਏ, ਸਾਰਾ ਪੰਜਾਬ ਪ੍ਰਾਊਡ ਹੋ ਸਕੇ। ਸਰ ਚੁਣਾਵ ਚਿੰਨ੍ਹ ਮੇਰਾ ਨਾਮ ਵੀ ਨਹੀਂ ਹੁਣ ਨਹੀਂ ਹੋ ਰਿਹਾ। ਨਹੀਂ, ਉਹ ਇਸ ਤਰ੍ਹਾਂ ਹੈ, ਉਹ ਇਸ ਤਰ੍ਹਾਂ ਦੇ ਲੁਧਿਆਣਾ ਸ਼ਹਿਰੀ ਸੀਟਾਂ ਨੇ, ਉਹ ਅਸੀਂ ਸ਼ਹਿਰ ਦੇ ਜਿਹੜੇ ਸਾਡੇ ਇੰਡਸਟਰੀਲਿਸਟ ਆ ਉਹਨੂੰ ਤੈਅ ਕੀਤਾ ਵੀ 6 ਸੀਟਾਂ ਉਹ ਲੜਨ, ਠੀਕ ਹੈ। ਤਾਂ ਉਹਨਾਂ ਦੇ ਜਿਹੜੇ ਜੇ ਪੂਰੇ ਨਾਂ ਸੀ ਉਹ ਡਿਸਾਈਡ ਨਹੀਂ ਸੀ ਹੋਏ, ਪਹਿਲਾਂ ਸੀ ਵੀ ਡਿਸਾਈਡ ਹੋ ਗਏ ਨੇ, ਤਾਂ ਉਹਦੇ ਵਿੱਚ ਟਾਈਮ ਕੁਝ ਲੱਗ ਰਿਹਾ ਸੀ। ਤਾਂ ਇਸ ਲਈ ਅਸੀਂ ਚਾਹੁੰਦੇ ਨਹੀਂ ਸੀ ਵੀ ਉਸ ਨੂੰ ਕੋਈ ਹੈਡਲੀ ਕਰੀਏ, ਤਾਂ ਕੱਲ ਨੂੰ ਕੋਈ ਕਹੇ ਸੀਟਾਂ ਨਾਲ ਡਿਸਾਈਡਡ ਨੇ ਵੀ ਉਹਨਾਂ ਦੀਆਂ ਨੇ, ਪਰ ਲੈਟ them ਡਿਸਾਈਡ ਦਾ ਬੈਸਟ ਨੇਮਸ। ਸਾਡੇ ਸਾਹਮਣੇ ਸਵਾਲ ਇਹ, ਉਹ ਆ ਜਾਊਗਾ, ਸਾਨੂੰ ਕਾਹਲੀ ਕੀ ਹੈ। ਅਸੀਂ ਉਹਦੇ ਨਾਲ 6 ਹੀ ਨਹੀਂ ਅਨਾਉਂਸ ਕਰਨਾ ਚਾਹੁੰਦੇ, ਅਸੀਂ ਜ਼ਿਆਦਾ ਕਰਾਂਗੇ, ਘੱਟੋ ਘੱਟ 2 ਦਰਜਨ ਤੋਂ ਜ਼ਿਆਦਾ ਕਰਾਂਗੇ ਪਰਸਨ, ਸਰ ਜਿਵੇਂ ਇਸ ਤੋਂ ਘੱਟ ਨਹੀਂ ਕਰਾਂਗੇ। ਸਰ ਜਿਵੇਂ ਕਿ ਜਦੋਂ ਵੀ ਕੋਈ ਨਵੀਂ ਪਾਰਟੀ ਬਣਦੀ ਹੈ ਉਹਨਾਂ ਲੋਕਾਂ ਲਈ ਪਲੇਟਫਾਰਮ ਬਣ ਜਾਂਦੀ ਹੈ ਜਿਨ੍ਹਾਂ ਨੂੰ ਰਵਾਇਤੀ ਪਾਰਟੀਆਂ ਨੂੰ ਟਿਕਟ ਨਹੀਂ ਮਿਲਦੀ, ਜਿਵੇਂ ਆਮ ਆਦਮੀ ਪਾਰਟੀ ਬਣ ਗਈ, ਹੁਣ ਕਾਂਗਰਸੀ ਅਕਾਲੀ ਉੱਧਰ ਜਾ ਰਹੇ ਨੇ ਜਿੰਨੀ ਟਿਕਟਾਂ ਕੱਟੀ ਜਾ ਰਹੀਆਂ। ਕੀ ਤੁਹਾਡਾ ਜਿਹੜਾ ਸੰਯੁਕਤ ਮੋਰਚਾ ਹੈਗਾ ਉਹ ਉਹਨਾਂ ਉਮੀਦਵਾਰਾਂ ਨੂੰ ਲਊਗਾ ਜਾਂ ਨਹੀਂ, ਉਹਨਾਂ ਨੂੰ ਨਿਗਲੈਕਟ ਕਰੂਗਾ ਜਿਨ੍ਹਾਂ ਦੀ ਟਿਕਟਾਂ ਦੂਜੀਆਂ ਪਾਰਟੀਆਂ ਤੋਂ ਕੱਟੀਆਂ ਗਈਆਂ? ਤੇ ਬੈਠੇ ਹੋਏ ਆ, ਕੱਲੀ ਐਪਲੀਕੇਸ਼ਨ ਦੇਖ ਰਹੇ ਆ, ਇਹ ਬਿਲਕੁਲ ਗੱਲ ਠੀਕ ਹੈ। ਕਈਆਂ ਨਾਲ ਵਾਕਿਆ ਹੀ ਕਿਸੇ ਪਾਰਟੀ ਵੱਲੋਂ ਧੱਕਾ ਵੀ ਹੋਇਆ ਹੋ ਸਕਦਾ, ਉਹ 3-3 4-4 5-5 ਸਾਲ ਦੀ ਮਿਹਨਤ ਕਰ ਰਹੇ ਆ ਤੇ ਬਾਅਦ ਚ ਉਹਨਾਂ ਨੇ ਕਿਸੇ ਹੋਰ ਕੋਲੋਂ ਕੁਝ ਹੋਰ ਸਿਫਾਰਿਸ਼ ਨਾਲ, ਮੈਂ ਨਹੀਂ ਕਹਿੰਦਾ ਪੈਸਾ ਲੈ ਕੇ ਜਾਂ ਕਿੱਦਾਂ, ਕਿਸੇ ਨੂੰ ਵੇਚਤੀ ਟਿਕਟ, ਜਾਂ ਇੰਜ ਕਹਿ ਲਓ ਕਿਸੇ ਨੂੰ ਆਪਣੇ ਨੂੰ ਬੰਦੇ ਨੂੰ ਦੇਤੀ, ਕੰਮ ਕਿਸੇ ਨੇ ਕੀਤਾ ਟਿਕਟ ਕਿਸੇ ਨੂੰ ਦੇਤੀ, ਉਹਨਾਂ ਨਾਲ ਤੇ ਇਨਸਾਫ ਪੰਜਾਬੀਆਂ ਨੂੰ ਕਰਨਾ ਪਊਗਾ। ਪਰ ਜਿਹੜੇ ਉਂਝੀ ਕਿ ਕਿਉਂਕਿ ਉਧਰੋਂ ਰਿਜੈਕਟ ਮਾਲ ਹੋ ਗਏ ਤੇ ਹੁਣ ਇਹ ਇੱਧਰ ਆ ਕੇ ਐਸੇ ਡੱਬੇ 'ਚ ਬਹਿ ਜਾਓ, ਉਹਨਾਂ ਨੂੰ ਅਸੀਂ ਅਵਾਇਡ ਕਰਾਂਗੇ। ਨਹੀਂ, ਇਹਦਾ ਮਤਲਬ ਜੇ ਇੱਕ ਮਿੰਟ ਜਿਹੜੇ ਦੋ ਚੋਣ ਲੜਨਾ, ਅਸੀਂ ਵੀ ਚੋਣ ਇਸ ਵਾਰੀ ਲੜਨੀ ਹੈ, ਇਹਦੇ 'ਚ ਕਿਹੜੀ ਗੱਲ ਆ? ਮੈਂ ਨਹੀਂ ਲੜਨੀ, ਮਤਲਬ ਇਹ SSM ਚੋਣਾਂ ਲੜ ਰਿਹਾ, ਚੋਣਾਂ ਲੜਨਾ ਆਪਣੇ ਆਪ 'ਚ ਕੋਈ ਮਾੜੀ ਗੱਲ ਨਹੀਂ ਹੈ। ਦੇਖੋ ਪਰ ਜੇ ਕਿਸੇ ਨੇ ਮਾੜਾ ਕੰਮ ਕੀਤਾ ਚੋਣ ਲੜਨ ਤੋਂ ਬਾਅਦ, ਉਹਨੂੰ ਬਿਲਕੁਲ ਦੇਖਾਂਗੇ, ਉਹਨੂੰ ਬਾਹਰ ਰੱਖਾਂਗੇ। ਸਵਾਲ ਇਹ ਹੈ ਜਿਹੜਾ ਐਟ ਦਾ ਲੈਟੀ ਛੱਡ ਕੇ ਹੋਵੇ, ਉਹਨੂੰ ਟਿਕਟ ਨਹੀਂ ਦਿੱਤੀ, ਤਾਂ ਉਹ ਟ੍ਰੈਂਡਸ ਨੂੰ ਡਿਸਕਰੇਜ ਕਰਾਂਗੇ, ਬਿਲਕੁਲ ਉਹਨੂੰ ਇਨਕਰੇਜ ਨਹੀਂ ਕਰਦੇ ਅਸੀਂ। ਫਿਰ ਤਾਂ ਉਹਨਾਂ ਪਾਰਟੀਆਂ ਸਾਡਾ ਵਖਰੇਵਾਂ ਕੀ ਹੋਇਆ? ਫਿਰ ਮੈਂ ਵੀ ਸਾਰੇ ਛੱਡ ਕੇ ਆ ਰਹੇ ਇਸ ਤਰ੍ਹਾਂ, ਅਕਾਲੀ ਕਾਂਗਰਸ ਵੱਲ ਜਾ ਰਹੇ, ਕਾਂਗਰਸ ਉਧਰ, ਆਮ ਆਦਮੀ ਪਾਰਟੀ ਹਾਲ ਤੁਹਾਡੇ ਸਾਹਮਣੇ ਹੈ, ਫਿਰ ਕੋਈ ਅੰਤਰ ਨਹੀਂ। ਅਸੀਂ ਇੱਕ ਡਿਫਰੈਂਟ ਪੋਲਿਟਿਕਸ ਦੀ ਡਿਫਰੈਂਟ ਲਾਈਨ, ਡਿਫਰੈਂਟ ਪ੍ਰੋਗਰਾਮ ਦੇ ਰਹੇ ਹਾਂ। ਇਹ ਪ੍ਰੈਕਟਿਸ ਨੂੰ ਡਿਸਕਰੇਜ ਕਰਦੇ ਆ, ਇਹਨਾਂ ਦਾ ਪੰਜਾਬ ਦਾ ਨੁਕਸਾਨ ਕੀਤਾ ਹੁਣ ਤੱਕ। ਅਸੀਂ ਵੀ ਪੈਸੇ ਦੀ ਸਪੋਰਟ, ਅਸੀਂ ਨੂੰ ਇਹਨਾਂ ਦੇ ਇਹ ਵੀ ਆਮ ਆਦਮੀ ਪਾਰਟੀ 'ਚ ਰਹਿ ਚੁੱਕੇ ਨੇ। ਗੱਲ ਇਹੋ ਹੀ ਹੋਈ ਆ ਕਿ ਜੇ ਕਿਸੇ ਨੇ ਪੈਸਾ ਲੈ ਕੇ ਟਿਕਟ ਵੇਚਤੀ ਕਿਸੇ ਵਿਚਾਰੇ ਦੀ, ਜਿਹਨੇ ਮਿਹਨਤ ਕੀਤੀ ਸੀ, ਉਹਦੇ ਹੱਕ ਮਾਰਤਾ, ਸਾਡੇ ਨਾਲ ਉਹ ਲੋਕ ਨਹੀਂ ਖਲੋਤੇ, ਬਾਰਡਰਾਂ ਤੇ ਭਾਵੇਂ ਨਾ ਖਲੋਤੇ, ਅੱਜ ਉਹ ਲੋਕ ਸਾਡੇ ਨਾਲ ਖਲੋਣਾ ਚਾਹੁੰਦੇ, ਉਹ ਚੀਜ਼ ਕਰਕੇ ਅਸੀਂ ਉਹਨਾਂ ਨੂੰ ਮਨਾ ਕਰ ਦਿਓ, ਉਹ ਸਾਡੇ ਲਈ ਗਲਤ ਹੋਊਗਾ। ਚੰਗੇ ਕੈਂਡੀਡੇਟ ਜਿਨ੍ਹਾਂ ਨੇ ਕਰਪਸ਼ਨ ਫਰੀ ਹੋਣ, ਚੰਗੇ ਕੰਮ ਕੀਤੇ ਹੋਣ ਸੋਸਾਇਟੀ 'ਚ, ਭਾਵੇਂ ਜਿਹੜੀ ਮਰਜ਼ੀ ਪਾਰਟੀ 'ਚ, ਉਹਨਾਂ ਨੂੰ ਕੰਸੀਡਰ ਤੇ ਕਰਨਾ ਹੀ ਚਾਹੀਦਾ ਨਾ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, ਇੰਡੋਸ ਟੀਵੀ, ਆਸਟ੍ਰੇਲੀਆ। ਸੰਯੁਕਤ ਸਮਾਜ ਮੋਰਚੇ ਵੱਲੋਂ ਲੁਧਿਆਣਾ ਵਿੱਚ ਦੂਜੀ ਪ੍ਰੈਸ ਕਾਨਫਰੰਸ ਕੀਤੀ ਗਈ। ਹਾਲਾਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਸਿਟੀ ਦੀਆਂ ਟਿਕਟਾਂ ਐਲਾਨੀਆਂ ਜਾਣੀਆਂ ਸੀ, ਪਰ ਸਹਿਮਤੀ ਨਾ ਬਣਨ ਕਰਕੇ ਦੂਜੀ ਸੂਚੀ ਕਿਸਾਨਾਂ ਵੱਲੋਂ ਜਾਰੀ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ 1 ਜਾਂ 2 ਦਿਨ ਦੇ ਅੰਦਰ ਉਮੀਦਵਾਰਾਂ ਦੀ ਵੱਡੀ ਸੂਚੀ ਜਾਰੀ ਕੀਤੀ ਜਾਵੇਗੀ। ਕਿਸਾਨਾਂ ਵੱਲੋਂ ਪ੍ਰੈਸ ਕਾਨਫਰੰਸ ਵਿੱਚ ਪ੍ਰੋਫੈਸਰ ਮਨਜੀਤ ਸਿੰਘ, ਪ੍ਰੇਮ ਸਿੰਘ ਭੰਗੂ ਅਤੇ ਡਾਕਟਰ ਸਵੈਮਾਨ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ 1273 ਕੁੱਲ ਬਿਨੇਕਾਰਾਂ ਵੱਲੋਂ ਚੋਣਾਂ ਲੜਨ ਲਈ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਨੇ। ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਦੇਣ ਦਾ ਸਮਾਂ ਸੀ ਅਤੇ ਹੁਣ ਬੰਦ ਕਰ ਦਿੱਤਾ ਗਿਆ ਅਤੇ ਹੁਣ ਇਹਨਾਂ ਵਿੱਚੋਂ ਹੀ ਪੰਜਾਬ ਦੀਆਂ 117 ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਚੋਣ ਹੋਵੇਗੀ, ਜਿਨ੍ਹਾਂ ਵਿੱਚੋਂ 10 ਉਮੀਦਵਾਰਾਂ ਦੀ ਸੂਚੀ ਪਹਿਲਾਂ ਹੀ ਸੰਯੁਕਤ ਸਮਾਜ ਮੋਰਚਾ ਜਾਰੀ ਕਰ ਚੁੱਕਾ ਹੈ। ਪ੍ਰੇਮ ਸਿੰਘ ਭੰਗੂ ਅਤੇ ਪ੍ਰੋਫੈਸਰ ਮਨਜੀਤ ਸਿੰਘ ਦੇ ਨਾਲ ਸਵੈਮਾਨ ਸਿੰਘ ਨੇ ਕਿਹਾ ਕਿ ਜਦੋਂ ਮੋਰਚਾ ਬਣਿਆ ਸੀ ਤਾਂ ਉਦੋਂ ਬਹੁਤ ਗੱਲਾਂ ਉੱਠ ਰਹੀਆਂ ਸਨ ਕਿ ਕੌਣ ਇਹਨਾਂ ਦੇ ਉਮੀਦਵਾਰ ਹੋਣਗੇ, ਪਰ ਉਹਨਾਂ ਦੀ ਸੋਚ ਤੋਂ ਕਿਤੇ ਉੱਤੇ ਲੋਕਾਂ ਨੇ ਚੋਣਾਂ ਲੜਨ 'ਚ ਦਿਲਚਸਪੀ ਵਿਖਾਈ ਹੈ ਅਤੇ ਲਗਾਤਾਰ ਉਹਨਾਂ ਨੂੰ ਭਾਰੀ ਤਾਦਾਦ ਵਿੱਚ ਐਪਲੀਕੇਸ਼ਨਾਂ ਪ੍ਰਾਪਤ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਨਕਾਰੇ ਹੋਏ ਆਗੂਆਂ ਨੂੰ ਉਹ ਨਹੀਂ ਲੈਣਗੇ, ਸਿਰਫ ਜੇਕਰ ਉਸ ਨਾਲ ਕੋਈ ਧੱਕਾ ਨਾ ਹੋਇਆ ਹੋਵੇ ਜਾਂ ਉਸ ਦੀ ਟਿਕਟ ਪੈਸਿਆਂ ਲਈ ਨਾ ਕੱਟੀ ਹੋਵੇ, ਅਜਿਹੀ ਸੂਰਤ 'ਚ ਹੀ ਉਮੀਦਵਾਰ ਬਣਾਇਆ ਜਾਵੇਗਾ। ਪਰ ਐਪਲੀਕੇਸ਼ਨਾਂ ਦਾ ਹੁਣ ਸਮਾਂ ਖਤਮ ਹੋ ਚੁੱਕਾ ਹੈ, ਇਸ ਕਰਕੇ ਉਹ ਹੁਣ ਕੋਈ ਵੀ ਨਵੀਂ ਐਪਲੀਕੇਸ਼ਨ ਨਹੀਂ ਲੈਣਗੇ।
ਬਹੁਤ ਹੀ ਸਤਿਕਾਰਯੋਗ ਸਾਰੇ ਹੀ ਪੱਤਰਕਾਰ ਸਾਹਿਬਾਨ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਪ੍ਰੇਮ ਸਿੰਘ ਭੰਗੂ, ਮੈਂਬਰ ਪਾਰਲੀਮੈਂਟਰੀ ਕਮੇਟੀ ਸੰਯੁਕਤ ਸਮਾਜ ਮੋਰਚਾ, ਪ੍ਰੋਫੈਸਰ ਮਨਜੀਤ ਸਿੰਘ ਮੇਰੇ ਸੱਜੇ ਪਾਸੇ, ਮੈਂਬਰ ਸਕਰੀਨਿੰਗ ਕਮੇਟੀ ਸੰਯੁਕਤ ਸਮਾਜ ਮੋਰਚਾ, ਡਾਕਟਰ ਸਵੈਮਾਨ ਜੀ ਜਿਹੜੇ ਮੋਰਚੇ ਦਾ ਜਾਣੇ ਪਛਾਣੇ ਚਿਹਰਾ ਨੇ, ਇਹ ਕਿਸੇ ਤਾਰੀਫ ਦੇ ਮੁਹਤਾਜ ਨਹੀਂ, ਸਾਰੇ ਹੀ ਜਹਾਨ ਇਹਨਾਂ ਦਾ ਜਾਣਦਾ, ਦੇਸ਼ ਵਿਦੇਸ਼ ਡਾਕਟਰ ਸਵੈਮਾਨ ਦਾ ਆਪਣੇ ਆਪ 'ਚ ਇੱਕ ਪਹਿਚਾਣ ਹੈ। ਸੋ ਅੱਜ ਅਸੀਂ ਤੁਹਾਡੇ ਸਾਹਮਣੇ ਇਹ ਗੱਲ ਰੱਖਣ ਲੱਗੇ ਹਾਂ। ਅਸੀਂ ਜਦੋਂ ਆਪਣੇ ਈਮੇਲ ਹੈ ਜੋ ਸੰਯੁਕਤ ਸਮਾਜ ਮੋਰਚੇ ਦੀ, ਜਦੋਂ ਇਹ ਅਨਾਉਂਸ ਕੀਤਾ ਸੀ ਐਪਲੀਕੇਸ਼ਨ ਲੈਣ ਲਈ, ਅਸੀਂ